ਹਾਂਜੀ, ਵੈਲਕਮ ਟੂ ਅਨਦਰ ਵਲੌਗ ਐਂਡ ਸਾਰਿਆਂ ਨੂੰ ਪਿਰਪਰੀ ਸਤਿ ਸ੍ਰੀ ਅਕਾਲ। ਕਿ ਅਕਸਰ ਜਦੋਂ ਪੈਣਾ ਹੁੰਦਾ ਗਾ ਮੀਂਹ, ਬੱਦਲ ਲੱਗ ਜਾਂਦੇ ਨੇ ਗੱਜਣ। ਤਰੀਕ ਹੈ 1 ਫਰਵਰੀ ਤੇ ਟਾਈਮ ਹੈ 7:30 ਦਾ, ਤੇ ਯਾਰ ਸਵੇਰੇ ਸਵੇਰੇ ਉੱਠ ਕੇ ਲਾਗੇ ਭੱਜਣ। ਕਿ ਕੁਝ ਕੁ ਲੋਕ ਸਪੋਰਟ ਵੀ ਕਰਦੇ ਆ ਤੇ ਕੁਝ ਕੁ ਲੋਕ ਥੱਲੇ ਦੱਬਣਾ ਚਾਹੁੰਦੇ ਨੇ। ਇੱਕੋ ਜਿਹੇ ਹੁੰਦੇ ਨੀ ਸਾਰੇ ਲੋਕ। ਉਮੀਦ ਸੀ ਐਂ ਅੱਜ ਸਾਲੀ ਧੁੱਪ ਨਿਕਲੂ, ਪਰ ਸਵੇਰੇ ਸਵੇਰੇ ਪਈ ਵੀ ਆ ਪੂਰੀ ਫੁੱਲ ਫੋਗ। ਥੋੜ੍ਹੀ ਦੂਰ ਆਇਆ ਹਜੇ, ਧੁੰਦ ਬਹੁਤ ਜ਼ਿਆਦਾ ਪਈ ਪਈ ਆ। ਹੈ ਨਾ, ਦੇਖੋ ਮਾੜਾ ਜਿਹਾ ਵਿਊ ਚੈੱਕ ਕਰੋ, ਤੜਕੇ ਤੜਕੇ 7:30 ਦਾ। ਆਹ ਦੋ ਦਿਨ ਹੈ ਨਾ, ਦੋ ਦਿਨਾਂ 'ਚ ਧੁੰਦ ਫਿਰ ਪੈਣ ਲੱਗ ਗਈ ਨਹੀਂ। ਅੱਗੇ 8 ਵਜੇ ਨੂੰ 7:30 ਨੂੰ ਧੁੱਪ ਨਿਕਲ ਆਉਂਦੀ ਹੁੰਦੀ ਸੀ। ਤਾਂ ਹੈ ਨਾ, ਅੱਜ ਮਸਤੂਆਣੇ ਦਾ ਲਾਸਟ ਦਿਨ ਹੈਗਾ, ਤਾਂ ਅੱਜ ਫਿਰ ਮੇਰੇ ਖਿਆਲ ਨਾਲ ਰੀਸੂ ਵਰਗੇ ਆਉਣਾ, ਮੇਰੇ ਡੈਡੀ ਵਰਗੇ ਜਾਣਗੇ ਸ਼ਾਇਦ। ਪੱਕਾ ਤਾਂ ਕਹਿ ਨਹੀਂ ਸਕਦਾ। ਫਿਲਹਾਲ ਉੱਪਰ ਹੈ ਨਾ ਧੁੰਦ ਡਿੱਗ ਰਹੀ ਆ, ਐਂ ਉੱਪਰ ਹੈ ਨਾ ਜਿਵੇਂ ਕਣੀਆਂ ਹਲਕੀ ਹਲਕੀ ਭੂਰ ਜੀ ਡਿੱਗਦੀ ਹੁੰਦੀ ਆ, ਬੂੰਦਾਬਾਰੀ ਹੁੰਦੀ ਹੁੰਦੀ ਆ, ਉਹ ਸੀਨ ਹੋਇਆ ਪੈਗਾ। ਫਿਲਹਾਲ ਸੁੰਨ ਹੋ ਰਿਹਾ, ਘਰ ਜਾ ਕੇ ਖਾਂਦੇ ਰੋਟੀ। ਜਾਂਦਾ ਹੋਇਆ ਤਾਂ ਹੌਲੀ ਹੌਲੀ ਭਰ ਕੇ ਭੱਜ ਕੇ ਗਿਆ ਸੀ ਨਾ, ਆਉਂਦਾ ਹੋਇਆ ਥੋੜ੍ਹਾ ਤੇਜ਼ ਭੱਜਿਆ। ਤਾਂ ਆਹ ਜਿਹੜੇ ਬਾਲ ਦੇ ਰਹੇ ਹਾਂ, ਆਹ ਪਿਉਂ ਆਹ ਨੇ ਜਿਹੜੇ, ਆਹ ਇਹ ਗਿੱਲੇ ਹੋ ਗਏ ਹੈ ਨਾ, ਇਹਨਾਂ 'ਤੇ ਪਾਣੀ ਜਿਹਾ ਲੱਗ ਗਿਆ। ਮੈਕਸੀਮਮ ਹੈ ਨਾ 1/2 ਕਿੱਲੇ ਦੀ ਵਾਹੀ ਤੱਕ ਹੀ ਦਿਖਦਾ ਕੁਛ ਹੈ ਨਾ। ਇੱਧਰ ਤਾਂ 1/2 ਕਿੱਲੇ ਦੀ ਵਾਹੀ ਵੀ ਨਹੀਂ ਦਿਖ ਰਿਹਾ, ਇੱਧਰ ਕਣਕ ਵਾਲੇ ਪਾਸੇ ਹੈ ਨਾ, ਆਹ ਪਹੇ ਵਾਲੇ ਪਾਸੇ ਮਾੜਾ ਜਿਹਾ, ਇੱਧਰ 1/2 ਕਿੱਲੇ ਦੀ ਵਾਹੀ ਦਿਖ ਰਿਹਾ ਹੈਗਾ। ਤਾਂ ਟਾਈਮ ਆ ਨਾ 10:20 ਦਾ, ਅਤੇ ਫਾਈਨਲੀ ਅੱਜ ਬਿੱਗ ਬੌਸ ਦਾ ਨਾ ਆਖਰੀ ਐਪੀਸੋਡ ਵੀ ਖਤਮ ਹੋ ਗਿਆ ਹੈ ਨਾ, ਸੀਜ਼ਨ ਖਤਮ ਹੋ ਗਿਆ। ਹੁਣ ਤਾਂ 7-8 ਮਹੀਨਿਆਂ ਬਾਅਦ ਬਿੱਗ ਬੌਸ ਨਵਾਂ ਸੀਜ਼ਨ ਸਟਾਰਟ ਹੋਊਗਾ। ਉਮੀਦ ਹੈ ਨਹੀਂ ਸੀ ਹੈ ਨਾ ਵੀ ਯਾਰ ਤੇਜਸਵੀ ਪ੍ਰਕਾਸ਼ ਜਿੱਤ ਜੂਗੀ ਹੈ ਨਾ ਬਿੱਗ ਬੌਸ 15। ਕਮਾਲ ਦੀ ਗੱਲ ਆ, ਮੈਂ ਤਾਂ ਉਮੀਦ ਸੀ ਵੀ ਪ੍ਰਤੀਕ ਜਿੱਤੂਗਾ, ਪਰ ਚੱਲ ਕੋਈ ਨਹੀਂ, ਜੋ ਕੁਛ ਸੀ ਹੋਣਾ ਸੀ ਤਾਂ ਹੋ ਗਿਆ। ਚਲੋ ਨਿਬੜ ਗਿਆ ਉਹਦਾ ਸੀਜ਼ਨ, ਬਿੱਗ ਬੌਸ ਵੀ, ਬਿੱਗ ਬੌਸ ਦਾ ਕਰੇਜ਼ ਵੀ ਖਤਮ ਹੋ ਗਿਆ। ਹੁਣ 7-8 ਮਹੀਨੇ ਨਵਾਂ ਐਪੀਸੋਡ ਸਟਾਰਟ ਹੋਣਗੇ, ਉਦੋਂ ਦੇਖਾਂਗੇ। ਫਿਲਹਾਲ ਹੁਣ ਜਿਹੜਾ ਘੰਟਾ ਉੱਧਰ ਜਾਂਦਾ ਹੁੰਦਾ ਸੀ, ਉਹ ਘੰਟਾ ਸੇਵ ਹੋਊਗਾ ਆਪਣੇ ਕੋਲ ਹੈ ਨਾ, ਘੰਟਾ ਬੱਚਤ ਰਹੇਗਾ ਆਪਣੇ ਕੋਲ, ਵਿਹਲਾ ਟਾਈਮ ਹੋਊਗਾ। ਫਿਲਹਾਲ 10:30 ਹੋਏ ਪਏ ਨੇ, ਮਗਰ ਤੁਸੀਂ ਧੁੰਦ ਚੈੱਕ ਕਰ ਸਕਦੇ ਹੋ ਨਾ ਕਿੰਨੀ ਜ਼ਿਆਦਾ ਆ। ਉਮੀਦ ਹੈ ਨਹੀਂ ਸੀ ਵੀ 10-10:30 ਵੀ ਇੰਨੀ ਧੁੰਦ ਪਈ ਹੋਊਗੀ। ਕੱਲ੍ਹ ਅਸੀਂ ਇਹ ਮੇਰੇ ਖਿਆਲ 11 ਵਜੇ ਮੇਲੇ 'ਤੇ ਗਏ ਸੀਗੇ, ਦੇਖ ਲਓ ਹੈ ਨਾ, ਕੱਲ੍ਹ ਤਾਂ ਇੰਨੀ ਧੁੰਦ ਤਾਂ ਹੈ ਨਹੀਂ ਸੀ। ਅਸੀਂ ਮੇਲੇ 'ਤੇ ਗਏ, ਤੁਸੀਂ ਮੋਟਰਸਾਈਕਲ 'ਤੇ ਪਿਛਲਾ ਬਲਾਉ ਚੈੱਕ ਕਰ ਹੀ ਲਿਆ ਹੋਊਗਾ, ਦੇਖੋ ਹੈ ਨਾ ਭੈਣ ਦਾ ਪੂਰਾ ਫੁੱਲ ਕੰਮ ਘੈਂਟ ਹੋਇਆ ਪਿਆ। ਕਿ ਮਸਤੂਆਂ ਨੇ ਚੱਲਦਾ ਸੀ ਪਕੌੜੇ ਤੇ ਬ੍ਰੈਡਾਂ ਦਾ ਲੰਗਰ, ਖਾਣ 'ਚ ਹੋਰ ਮਜ਼ਾ ਆਉਂਦਾ ਜੇ ਨਾਲ ਹੁੰਦੀ ਸੌਸ। ਊਂ ਸਾਥ ਦੇਣ ਵਾਲੇ ਬਾਹਲੇ ਯਾਰ ਤਾਂ ਅਸੀਂ ਬਣਾਏ ਨਹੀਂ, ਪਰ ਬਾਕੀਆਂ ਵਾਂਗੂ ਅੱਜ ਸਾਥ ਛੱਡ ਗਿਆ ਬਿੱਗ ਬੌਸ। ਅਤੇ ਪਤਾ ਨਹੀਂ ਹੈ ਨਾ ਪਿਛਲੇ ਵਲੌਗ ਦੇ ਵਿੱਚ, ਪਤਾ ਨਹੀਂ ਆਹ ਵਲੌਗ ਦੀ ਸਟਾਰਟਿੰਗ ਦੇ ਵਿੱਚ ਹੈ ਨਾ, ਤੁਸੀਂ ਦੇਖਿਆ ਹੋਊਗਾ ਵੀ ਆਪਣਾ ਆਈਫੋਨ ਆ ਜਿਹੜਾ ਦੁਬਾਰੇ ਆਈਫੋਨ ਮਤਲਬ ਦੁਕਾਨ 'ਤੇ ਫੜਾਇਆ ਹੋਇਆ ਸੀਗਾ। ਵੀ ਉਹ ਕਹਿੰਦੇ ਸੀ ਚੈੱਕ ਕਰਾਂਗੇ, ਉਹ ਦੁਬਾਰਾ ਕੱਟਾਂਗੇ। ਤਾਂ ਉਹਨਾਂ ਨੇ ਰੇਟ ਦੱਸਿਆ ਤਾਂ ਪਤਾ ਨਹੀਂ 6500 ਖਾਮ ਨਹੀਂ ਕਿੰਨੇ ਦਾ ਹੈ ਨਾ, ਇੰਨੇ ਦਾ ਤਾਂ ਵੇਚ ਕੀ ਕਰ। ਬਾਕੀ ਹੈ ਨਾ ਉਹਦਾ ਫਿਰ ਖਰਾਬ ਹੋ ਗਿਆ, ਉਹਨਾਂ ਨੇ ਖਰਾਬ ਕਰਕੇ ਦਿੱਤਾ ਹੈ ਨਾ। ਅਸੀਂ ਉਹਨਾਂ ਨੂੰ ਚੱਲਦਾ ਦਿੱਤਾ ਸੀ ਫੋਨ, ਅਤੇ ਵੀਡੀਓ ਦੇ ਵਿੱਚ ਵੀ ਪਰੂਫ ਆ ਵੀ ਉਹਨਾਂ ਨੂੰ ਚੱਲਦਾ ਦਿੱਤਾ ਸੀ, ਉਹਨਾਂ ਨੇ ਫੋਨ ਖਰਾਬ ਕਰਕੇ ਦਿੱਤਾ ਹੈ ਨਾ ਸਾਨੂੰ। ਦੇਖੋ ਕਣੀਆਂ ਡਿੱਗ ਰਹੀਆਂ, ਦੇਖੋ ਦਿਖ ਰਹੀਆਂ ਨੇ, ਦੇਖੋ। ਇਹ ਹੈ ਨਾ ਐਕਚੁਲੀ ਮੀਂਹ ਨਹੀਂ ਪੈ ਰਿਹਾ, ਜਿਹੜੀ ਧੁੰਦ ਆ ਇਹ ਦਰੱਖਤਾਂ ਦੇ ਉੱਤੇ ਪਈ ਹੋਈ ਹੈਗੀ, ਅਤੇ ਦਰੱਖਤਾਂ ਤੋਂ ਜਿਉਂ ਜਿਉਂ ਥੱਲੇ ਡਿੱਗ ਰਹੀ ਆ ਹੈ ਨਾ। ਆਹ ਹੁਣ ਮੈਂ ਤੁਰ ਰਿਹਾ, ਮੇਰੀ ਟੋਪੀ ਜਮ੍ਹਾਂ ਗਿੱਲੀ ਹੋ ਗਈ, ਦਵਾ ਤਾਂ ਮੇਰੇ ਉੱਤੇ ਸਪੈਦੇ ਨੇ, ਤਾਂ ਦਰੱਖਤਾਂ ਤੋਂ ਥੋੜ੍ਹਾ ਜਿਹਾ ਮੈਂ ਗਾਹਾਂ ਆ ਗਿਆ। ਉਹ ਤੋਂ ਬਾਅਦ ਗੱਲ ਕਰਦਾ ਸੀ ਕਰਨੀ ਸੀ ਕਿ ਮੈਂ ਤਾਂ ਹਜੇ ਤੱਕ ਕਿਸੇ ਨਾਲ ਲੜਿਆ ਤੱਕ ਨਹੀਂ, ਮੈਨੂੰ ਬਿਨਾਂ ਮਿਲੇ ਲੋਕ ਪਾਈ ਬੈਠੇ ਨੇ ਮੇਰੇ ਨਾਲ ਵੈਰ। ਅੱਜ ਤਾਂ ਮੌਸਮ ਕਾਫੀ ਜ਼ਿਆਦਾ ਖਰਾਬ ਆ, ਧੁੱਪ ਨਿਕਲੀ ਹੁੰਦੀ ਸ਼ਾਇਦ ਚੱਲਦੇ ਆਪਾਂ ਧਨੌਲੇ ਸ਼ਹਿਰ। ਜੇ ਕਿਆ ਹੈ ਕੀ ਦੇਖੋ ਤਾਂ ਟਾਈਮ ਆਉਣਾ ਸਹੀ 12:10 ਦਾ, ਬਾਹਰੇ ਠੰਡ ਤਾਂ ਬਹੁਤ ਹੋਈ ਪਈ, ਲੇਕਿਨ ਸ਼ੂਟ ਤਾਂ ਕਰਨੇ ਪੈਣਗੇ। ਤਾਂ ਚਲੋ ਬਾਹਰੇ ਗੇਟਾ ਗੋਟਾ ਦੇ ਆਉਣਾ, ਨਾਲੇ ਮਾਹੌਲ ਦਿਖਾ ਲਿਆ ਹੋਣਾ ਬਾਹਰਲਾ ਮਾਹੌਲ। ਤਾਂ ਜਿਹੜਾ ਹੈ ਨਾ ਕੱਲੂ ਵਲੌਗ ਆਉਣਾ ਉਹ ਐਡਿਟ ਕਰਕੇ ਐਕਸਪੋਰਟ 'ਤੇ ਲਾਤਾ ਹੈ ਨਾ, ਐਕਸਪੋਰਟ ਨਾਲ ਹੁੰਦੇ ਹੋਈ ਜਾਂਦੇ ਨਾਲ ਹੁੰਦੇ ਸ਼ੂਟ ਕਰੀਏ ਨਾ। ਐਕਚੁਲੀ ਹੈ ਨਾ ਦੋ ਕੁ ਦਿਨ ਮਿਸ ਹੋ ਗਿਆ ਸੀ ਮੇਰੇ ਤੋਂ ਵਲੌਗ, ਇੱਕ ਤਾਂ ਕਾਪੀਰਾਈਟ ਵੱਜ ਗਿਆ ਸੀਗਾ ਉੱਤੇ ਵਲੌਗ ਨਹੀਂ ਆਇਆ, ਤਾਂ ਵਲੌਗ ਇਕੱਠੇ ਹੋ ਗਏ। ਮੈਂ ਡੇਲੀ ਬਣਾਈ ਜਾਂਦਾ, ਮੈਂ ਹਟਦਾ ਹੈ ਨਹੀਂਗਾ ਡੇਲੀ ਬਣਾਈਏ ਨਾ, ਤਾਂ ਵਲੌਗ ਮੇਰੇ ਕੋਲ ਇਕੱਠੇ 2-3 ਹੋਏ ਪਏ ਨੇ। ਤਾਂ ਮਤਲਬ 2-3 ਦਿਨਾਂ ਦਾ ਘੋਟਾ ਮੇਰੇ ਕੋਲ ਪੂਰਾ ਹੈਗਾ ਜੇ ਮੈਂ ਨਾ ਬਣਾਵਾਂ ਹੈ ਨਾ। ਕਿਹਾ ਜੇ ਤਾਂ ਆਮ ਹੀ ਸਿੱਕੇ ਹਾਂ, ਬਣ ਜਾਂਗੇ ਇੱਕ ਦਿਨ ਸੋਨੇ ਦੇ ਕੋਇਨ। ਸਾਡੇ ਟਿੱਬਿਆਂ 'ਚ ਤਾਂ ਤੁਹਾਨੂੰ ਕੁੱਤੇ ਦੇਖਣ ਨੂੰ ਮਿਲਣਗੇ, ਇੱਥੇ ਤੁਹਾਨੂੰ ਦੇਖਣ ਨੂੰ ਨਹੀਂ ਮਿਲਦੇ ਲੋਇਨ। ਤਾਂ ਸਹੀ ਹੈ ਨਾ, 12:30 ਦਾ ਟਾਈਮ ਆ, ਦੇਖ ਲਓ ਹੈ ਨਾ, ਹਜੇ ਤੱਕ ਨਹੀਂ ਧੁੰਦ ਗਈ, ਧੁੱਪ ਦਾ ਨਾਮ ਨਿਸ਼ਾਨੀ। ਵੈਸੇ ਤਾਂ ਨੈੱਟ 'ਤੇ ਅੱਜ ਬੱਦਲਬਾਈ ਸੀਗੀ, ਪਰ ਇੰਨੀ ਬੱਦਲਬਾਈ ਵੀ ਨਹੀਂ ਸੀ ਵੀ ਸਾਰਾ ਦਿਨ ਧੁੱਪ ਹੀ ਨਾ ਨਿਕਲੇ ਹੈ ਨਾ। ਮਤਲਬ ਬਸ ਅੱਜ ਦੀ ਵਲੌਗ ਬਣੂ, ਕੱਲ੍ਹ ਤਾਂ ਮਾੜਾ ਮੋਟੀ ਬਣੂ, ਕੱਲ੍ਹ ਕਿਹੜਾ ਬਾਹਰ ਨਿਕਲਿਆ ਜਾਊਗਾ। ਕੱਲ੍ਹ 90% ਮੀਂਹ, 90% ਪਹਿਲਾਂ 1 ਦਿਨ ਸੀ 90%, ਜਿੱਦਾਂ ਮੋਬਾਈਲ ਲਿਆਂਦਾ ਸੀਗਾ ਆਈਫੋਨ 13 ਲਿਆਂਦਾ ਸੀ, ਉਹ ਵਲੌਗ ਤੁਸੀਂ ਚੈੱਕ
किया होगा ना किन्ना ज्यादा मी सारा दिन भी सी वो 90% सी अज फिर उमी होगा फिर गिली पी जाएगी आ देखो बाबे वो कोटी देखो ये हाँ जी है ना फाइनली बाबे दोपहर के बज गया ना तीन तो बाहर निकले धुप मौसम जमा हूँ क्लीयर हो गया है ना पूरी गर्मी पर मौसम जहाँ लग गया ना कोट कोट लाता है ना बाहर चलते हैं तो लेने नज़ारा एक अद्धा करते हैं शहरी शुरी दिमाग ला के तो एक्चुअली है ना मैं ट्राईपोर्ड मंगाने की सोच रहा हाँ बाकी मैं देखता सोच मतलब भी ट्राईपोर्ड आ देखो ना ये हो गया ए लूज हो गया होर जो कोई कमी नहीं बस ठीक है होर तो टुटे तो होर कहते नहीं बस कल लूज हो गया तो एक्चुअली मैं थोड़े हम बड़े साइज आ चीज़ नहीं पता आ चीज़ा ने है ना थोड़ी पतले थोड़े मैं बिग साइज मंगा गा वैसे मैंने आ मोबाइल तो मैं सैटअप का बरतन ही नहीं है ट्राई मतलब मैक मूक मेरे को सारा कुछ पै पर मैं लाइन नहीं क्योंकि लड़ ही नहीं पैदी है ना उन्नी बजे तो यह रिकॉर्ड कर ला खाली मोबाइल है ना जिन्ना मैक लाना होगी उन्नी कर दूंगी बड़ा फर्क नहीं है हाँ जी फिलहाल बाबे 3:03 का टाइम आना फिलहाल पूरी घंट निकले धुप पढ़ता लैन दे लिखा हुआ न्यू कार्बुल गन AK-28 47 नहीं हैगी 28 है A-28 15 नवंबर हाँ की 2887 ओ माई गॉड बड़ी गाह दी है एडवांस गन है बाबे 2887 ला फट भाई ये दो इस वक्त 2000 हजे 22 चल रहे है 2887 ओ माई गॉड आ गन कल खराब हो गई थी पर अज सही चल पी है ना ये देखो इस बार ये डाक्टरी करके जमा सही कर ली है ना फिलहाल ये 30-40 रुपये चीजा आई ने पर फुदू चीजा ने मेरे हाल से कल के कल खाने लगे हुए ने है ना ये गया पहला थाली धुप नहीं सी है ना हम हवा भी आ गई धुप भी आ गई दोनों कुछ आ गया ओए भाई तुसी बाग जो यार इतो बाग जो यार भाई बाग जो इतो बाग जो क्यों करने खादे मैं जमीन नहीं तोड़ी ओ क्यों करने खादे ओए हेलो ओए अरे ओए पबजी वाले कार्टून बाग जा ओए पबजी वाले कार्टून ना ओ हेलो ओ हेलो ले ए टिकटॉक दा बुखार चढ़ गया नु अरे पूरे आए ले ओए ए किथे आया ओए तू इथे की आना है ਤਾਂ ਸਾਡੇ ਸਰ ਨੇ ਗਿਆ ਸੀ ਵੀ ਸੌਣੀ ਵਾਲੇ ਫੌਜੀ ਨੇ ਯਾਰ ਡਿਊਟੀ ਦਾ ਨ ਮਾਰਿਆ ਪਰ ਤੈਨੂੰ ਦੋ ਬੋਝ ਲਿਆ ਹੁਣ ਤੂੰ ਨਹੀਂ ਬਚਦਾ ਪੁੱਤ ਯਾਰ ਫਾਈਨਲੀ ਹੈ ਨਾ ਆਹ ਫੋਨ ਵੀ ਫਟਾਉਣੇ ਆਂਗੇ ਵਿੱਚ ਨੂੰ ਖਤਰ ਦੇਖਦੇ ਆਂ ਲਓ ਬਈ ਮੁੰਡੇ ਦਾ ਨਵਾਂ ਬਿਜ਼ਨਸ ਦੇਖੋ ਦੇਖ ਤੁਸੀਂ ਅਸੀਂ ਸਾਈਟ ਆਰਡਰ ਅਸੀਂ ਸਾਈਟ ਲਾਂਚ ਕਰਾਂਗੇ ਉਹਤੇ ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ ਕਿ ਆਹ ਸਾਲ ਹੋਜੂ 12ਵੀਂ ਪਾਸ ਉੱਤੋਂ ਕੱਦ ਹੋਣ ਵਾਲਾ 6 ਫੁੱਟ ਦਾ ਕੁਝ ਕੁ ਬੰਦੇ ਆਪਣੀ ਜ਼ਿੰਦਗੀ ਜਿਹੇ ਜੇ ਹੁੰਦੇ ਆ ਕਿ ਜਿਨ੍ਹਾਂ ਦਾ ਹਾਸਾ ਆਪਣਾ ਦਿਲ ਲੁੱਟਦਾ ਉਹ ਕਹਿ ਰਿਹਾ ਪਿੰਡ ਜਾਣਾ ਹੈ ਨਾ ਮੇਰੀ ਹਾਲਤ 'ਚ ਹੈ ਨਹੀਂ ਬੂਟਾਂ ਦੀ ਵੀ ਬਾਲ ਜਮਾਂ ਲੱਡੂ ਜਿਹੇ ਪਿੰਡ ਖਿੜੇ ਪੈਣੇ ਤਾਂ ਟਾਈਮ ਆ ਨਾ ਸਹੀ 4:04 ਦਾ ਕਿਆ ਤੂੰ ਲੈਣ ਕੀ ਜਾਣਾ ਯਾਰ ਪਿੰਡ ਲੈ ਜਿਹੜਾ ਕੁਛ ਮਿਲਿਆ ਲੈਣਾ ਅੱਜ ਤਾਂ 100 ਕੁਛ ਮਿਲੂਗਾ ਦੁਕਾਨ 'ਤੇ 100 ਕੁਛ ਮਿਲਦਾ ਗਾ ਤੂੰ ਲੈਣਾ ਕੀ ਆ ਬੋਲ ਯਾਰ ਇਹਨੇ ਐਕਚੁਅਲੀ ਖਾਣ ਪੀਣ ਨੂੰ ਲੈ ਕੇ ਭੁਜੀਆ ਲੈ ਕੇ ਆਉਣਾ ਕਹਿੰਦਾ ਤਾਂ ਮਤਲਬ ਇਹਨਾਂ ਦਾ ਕੋਟ ਕੂਟ ਪਾਇਆ ਚੱਲ ਹੌਲੀ ਹੌਲੀ ਬਾਈਕ ਚੱਲਾਂਗੇ ਪਰ ਯਾਰ ਬਾਲ ਦੇਖੋ ਬਾਲਾਂ ਦੀ ਹਾਲਤ ਫੁੱਦੂ ਬਾਲ ਛੋਟੇ ਜ਼ਿਆਦਾ ਕਰਾਇਆ ਹੈ ਨਾ ਮੈਂ ਹੈਂ ਕਿੰਨੇ ਰੁਪਏ ਨੇ ਬਾਈ ਤੇਰੇ ਕੋਲ ਜੇ ਕਿਆ ਕਰ ਰਹੇ ਹੋ ਤੁਮ ਛੋਰਾ ਲੈ ਪਰਾਂ ਹੋ ਲੈ ਫਿਰ ਮੈਂ ਤਾਂ ਵੀ ਦੁਕਾਨ 'ਤੇ ਜਾਂਦਾ ਨਹੀਂ ਮੈਂ ਤਾਂ ਬਾਹਰ ਹੀ ਖੜ ਜੂੰਗਾ ਠੀਕ ਆ ਓਕੇ ਕਿ ਪਹਿਲਾਂ ਤਾਂ ਕਈਆਂ ਨੂੰ ਭਰੋਸਾ ਹੈ ਨਹੀਂ ਸੀ ਪਰ ਕਈ ਹੁਣ ਜਾਣ ਕੇ ਜੱਟ ਦੀ ਹਿੰਡ ਨੂੰ ਅਤੇ 4:04 ਦਾ ਟਾਈਮ ਹੈ ਅਤੇ ਚੱਕੀ ਸਕੂਟਰੀ ਯਾਰ ਤੁਰ ਪਏ ਹੁਣ ਪਿੰਡ ਨੂੰ ਕਿਉਂ ਬਾਬੇ ਪਿੰਡ ਨੂੰ ਤੁਰ ਪਏ ਹਨ ਖਾਣ ਪੀਣ ਦਾ ਸਮਾਨ ਲੈਣੇ ਔਰ ਪ੍ਰਬੰਧ ਕਰਨ ਪਾਲਟੀ ਦਾ ਰਸੀਲਾ ਭਾਜੀ ਚਲਾ ਰਹੇ ਆ ਸਕੂਟਰੀ ਮੈਂ ਇਥੇ ਆਹ ਹੁੱਡੀ ਜੀ ਪਾਈ ਹੈ ਬਾਲੀ ਮੋਟੀ ਨਹੀਂ ਹੈਗੀ ਇਹ ਇੰਨੇ ਡੰਗਰ ਬੰਦੇ ਹੈ ਨਾ ਜ਼ਿੰਦਗੀ 'ਚ ਨਹੀਂ ਦੇਖੇ ਉਹਨੇ ਅਜੇ ਦੁਕਾਨ ਤੋਂ ਤੁਰਿਆ ਨਹੀਂ ਭਾਜੀ ਬੁਲਬਲੇ ਭਰ ਲੱਗ ਗਿਆ ਪਿੰਡ ਵਾਲੇ ਦੇਖਦੇ ਕਿ ਸੀ ਜਾਂਦੇ ਆ ਰਹੇ ਜਲੂਸ ਘੜਾ ਲੱਗਦਾ ਕੋਈ ਬੇਇੱਜ਼ਤੀ ਕਰਾਤੀ ਇਹਨੇ ਪਿੰਡ 'ਚ ਸੀਰੀਅਸਲੀ ਲੈਣ ਕੀ ਜਾਣਾ ਸੀ ਹੈ ਨਾ ਦੇਖੋ 10 ਰੁਪਏ ਦਾ ਤਾਂ ਖਿੱਲਾ ਪਕੌੜੀਆਂ ਅਤੇ ਬੁਲਬਲੇ 2 ਹੈ ਨਾ 4 ਰੁਪਈਆਂ ਦੇ ਬੁਲਬਲੇ ਕੀ ਸਰਿਆ ਪਿਆ ਹੈ ਨਾ ਸਾਰੇ ਰਾਹ ਦੇਖੋ ਡੰਗਰਾਂ ਵਾਂਗੂ ਆਈ ਕਰਦਾ ਹੁੰਦਾ ਜਮੇਂ ਜਲੂਸ ਕਢਾਤਾ ਯਾਰ ਇਹਨੇ ਸਾਰੇ ਰਾਹ ਥੁੱਕ ਸਿੱਟਦਾ ਹੁੰਦਾ ਮੇਰਾ ਹਾਲਾ ਲੋਕ ਸਾਰੇ ਝਾਕਦੇ ਝੱਕ ਹੱਸਦੇ ਆ ਤਾਂ ਫਿਲਹਾਲ ਪਹੁੰਚ ਗਏ ਯਾਰ ਆਪਦੇ ਘਰੇ ਹੈ ਨਾ ਚਲੋ ਲਓ ਬਾਬੇ ਉਹ ਰੱਬ ਦਾ ਨਾਂ ਲੈ ਕੇ ਪੁੱਠਾ ਵੇ ਚੱਲ ਚੱਲ ਕੀ ਗਿਆ ਤੇ ਸਮਝੀ ਗੱਲ ਹੁੰਦੀ ਹੈ ਚੱਲ ਬਾਈ ਚੱਲ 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 ਉਹ ਡੇਗ ਲੈ ਓਏ ਡਰ ਲੱਗਦਾ ਐਂ ਕੋ ਕਰਦਾ ਡਿੱਗ ਜੂਗੀ
ਕਿੰਨੀਆਂ ਮਿਹਨਤਾਂ ਕਰਾਂਗੇ, ਰੱਬ ਦੀ ਮਿਹਰ ਨਾਲ ਕਰ ਦਾਂਗੇ ਟਾਈਮ ਚੇਂਜ। ਕਿ ਫਿਲਹਾਲ ਹਜੇ ਸਕੂਟਰੀਆਂ ਮੋਟਰਸਾਈਕਲਾਂ ਤੇ ਘੁੰਮਦੇ ਆ, ਹੌਲੀ ਹੌਲੀ ਗੱਡੀ ਵੀ ਕਰ ਲਾਂਗੇ ਅਰੇਂਜ। ਹਾਂ ਫਾਈਨਲੀ ਹਨਾ ਸ਼ਾਮ ਦੇ ਵੱਜ ਕੇ 5, ਠੰਡ ਹੋ ਗਈ ਹਨਾ, ਕੋਟ ਪਾਉਣੇ ਆ ਤਾਂ ਪਿੰਡ ਜਾ ਆਏ ਹਨਾ। ਸਮਾਨ ਲਿਆ, ਸਮਾਨ ਕੀ ਲਿਆਉਣਾ ਸੀਗਾ, 10 ਰੁਪਏ ਦੀਆਂ ਪਕੌੜੀਆਂ ਲਿਆ ਆ। ਅੱਗੇ ਰੋਟੀ ਨਹੀਂ ਖਾਧੀ ਹਨਾ, 2 ਦਿਨ ਹੋ ਗਏ ਰੋਟੀ ਖਾਧੀ ਨੂੰ। ਬਿਮਾਰ ਬਿਮੂਰ ਹਲਕਾ ਹਲਕਾ, ਮਤਲਬ ਨਾ ਤਾਂ ਬਿਮਾਰ ਆ ਯਾਰ ਹਨਾ, ਉਈ ਨਹੀਂ ਸੀ ਰੋਟੀ ਹੁੰਦੀ ਕਾ ਤੋਂ ਖਾ ਰਿਹਾ, ਕਦੀ ਚਾਹ ਪੀ ਰਿਹਾ, ਇੱਕ ਅੱਧਾ ਟਾਈਮ ਮਤਲਬ ਕਦੇ ਇੱਕ ਅੱਧਾ ਟਾਈਮ ਰੋਟੀ ਖਾ ਲਾ, 2 ਰੋਟੀਆਂ ਊਂ ਜਿਵੇਂ ਖੁੱਲ੍ਹ ਕੇ ਜੇ ਖਾਂਦੇ ਹੁੰਦੇ ਆ ਜਵਾਕ ਹਨਾ, ਉਵੇਂ ਨਹੀਂ ਸੀ ਖਾਂਦਾ ਗਾ। ਚੱਲ ਜਿੰਨਾ ਤਰਕੇ ਜਾਣਾ ਵੈਦਰ ਖਰਾਬ ਸੀ, ਹੁਣ ਉਨੀ ਵੈਦਰ ਘੈਂਟ ਆ ਗਿਆ। ਧੁੱਪ ਦੇਖੋ ਜੇ 5 ਵੱਜ ਗਏ ਹੱਥਾਂ ਦੇ, ਤਾਂ ਵੀ ਸੂਰਜ ਹੋਏ ਜਮਾਂ ਕਿੰਨਾ ਤਾਹਾਂ ਖੜਾ ਗਾ।